ਪੰਜਾਬੀ ਮੀਡੀਆ ਤੁਸੀਂ ਵੇਖ ਰਹੇ ਹੋ ਤੇ ਮੈਂ ਨਿਪੁਣ ਸ਼ਰਮਾ। ਸੋ ਬੱਬੂਮਾਨ ਦੀ ਫਿਲਮ ਸੁੱਚਾ ਸੂਰਮਾ ਜੋ ਕਿ 20 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ। ਇਸ ਦਾ ਟ੍ਰੇਲਰ ਰਿਲੀਜ਼ ਹੋਇਆ, ਸੋ ਦਰਸ਼ਕਾਂ ਨੂੰ ਟ੍ਰੇਲਰ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ। ਅਮਿਤੋਜ ਮਾਨ ਵੱਲੋਂ ਫਿਲਮ ਨੂੰ ਡਾਇਰੈਕਟ ਕੀਤਾ ਗਿਆ, ਇੱਕ ਪੁਰਾਣੀ ਬੋਂਡਿੰਗ ਹੈ ਦੋਵਾਂ ਦੀ। ਦੇਖਦੇ ਹਾਂ ਕਿ ਇਹ ਫਿਲਮ ਦਾ ਟ੍ਰੇਲਰ ਲੋਕਾਂ ਨੂੰ ਕਿਵੇਂ ਦਾ ਲੱਗਾ। ਇਸ ਦੇ ਲਈ ਅਸੀਂ ਫੀਡਬੈਕ ਜਾਣਨ ਆਏ ਹਾਂ, ਬਾਹਰ ਆਏ ਹਾਂ ਲੋਕਾਂ ਤੋਂ ਇਹ ਜਾਣਨ ਲਈ ਕਿ ਉਹਨਾਂ ਨੇ ਟ੍ਰੇਲਰ ਦੇਖਿਆ ਔਰ ਉਹਨਾਂ ਨੂੰ ਬੱਬੂਮਾਨ ਦੀ ਫਿਲਮ ਦਾ ਟ੍ਰੇਲਰ ਕਿਵੇਂ ਦਾ ਲੱਗਾ। ਬੱਬੂਮਾਨ ਦੀ ਫਿਲਮ ਆ ਰਹੀ ਸੁੱਚਾ ਸੂਰਮਾ ਦਾ ਟ੍ਰੇਲਰ ਤੁਸੀਂ ਦੇਖਿਆ, ਕਿਵੇਂ ਦਾ ਲੱਗਾ ਤੁਹਾਨੂੰ? ਮੈਂ ਵਧੀਆ ਲੱਗ ਰਿਹਾ ਜੀ ਉਹਨਾਂ ਦੇ, ਮੈਂ ਗਾਣੇ ਵੀ ਸੁਣਦਾ ਰਿਹਾ ਬਹੁਤ, ਅਤੇ ਵਧੀਆ ਲੱਗ ਰਿਹਾ ਉਹਨਾਂ ਨੂੰ ਪਹਿਲੀ ਫਸਟ ਟਾਈਮ ਹੈ ਜੀ ਫਿਲਮ ਨੂੰ ਕਰਦੇ ਹੋਏ, ਅਤੇ ਉਹਨਾਂ ਦਾ ਜੋ ਟ੍ਰੇਲਰ ਆ ਉਹਦੇ ਵਿੱਚ ਅਲੱਗ ਟੋਪਿਕ ਥੋੜ੍ਹਾ ਲੱਗ ਰਿਹਾ ਸੁੱਚਾ ਸੂਰਮਾ ਦਾ, ਅਤੇ ਬਸ ਥੋੜ੍ਹੀ ਐਕਸਾਈਟਮੈਂਟ ਹੈ ਉਹਨਾਂ ਦੀ ਫਿਲਮ ਦੇਖਣ ਦੀ। ਇਹ ਬਹੁਤ ਵਧੀਆ ਲੱਗਿਆ ਜੀ, ਇਹ ਥੋੜ੍ਹਾ ਪੁਰਾਣਾ ਦਿਖਾਇਆ ਗਿਆ ਟਾਈਮ ਜੋ ਬਹੁਤ ਵਧੀਆ ਲੱਗ ਰਿਹਾ, ਪੁਰਾਣੇ ਹਿਸਟੋਰਿਕ ਪੀਰੀਅਡ ਨੂੰ ਦਿਖਾਇਆ ਗਿਆ ਸੁੱਚਾ ਸੂਰਮਾ ਵਾਲੇ ਨੇ। ਬਾ ਕਮਾਲ ਹੈ, ਹਾਂ ਰੀਅਲ ਸਟੋਰੀਆਂ ਹੁੰਦੀਆਂ ਨਾ ਜਿਹੜੀਆਂ ਬੀਤੀਆਂ, ਉਹਦੇ ਫਿਲਮ ਬਦੀ ਵਧੀਆ ਬਣਦੀ ਹੈ। ਹੁਣ ਬੀਬੀ ਰਜਨੀ ਫਿਲਮ ਦੇਖ ਆਏ, ਬਹੁਤ ਵਧੀਆ, ਸਪੈਸ਼ਲੀ ਫਿਲਮ ਅਸੀਂ ਗੋਲਡ ਕਲਾਸ 'ਚ ਬੈਠ ਕੇ ਦੇਖੀ ਹੈ ਕਿਉਂਕਿ ਫਿਲਮ ਦਾ ਲੈਵਲ ਬਹੁਤ ਉੱਪਰ ਹੈ। ਹਾਂ ਸੋ ਆਸਕਾ ਦੇ ਕਿ ਸੁੱਚਾ ਸੂਰਮੀ ਬਿਲਕੁਲ ਜਿਵੇਂ ਦੀ ਹੈ ਉਵੇਂ ਦੀ ਹੂਬਹੂ ਹੋਊਗੀ। ਅੱਛਾ ਹੈ, ਬਹੁਤ ਅੱਛੀ ਹੈ, ਵਧਾਈ ਦੇ ਪਾਤਰ ਹਨ ਸਾਰੇ। ਬਹੁਤ ਵਧੀਆ ਟ੍ਰੇਲਰ ਹੈ ਜੀ, ਅਸੀਂ ਦੇਖਾਂਗੇ ਜ਼ਰੂਰ, ਪਿਕਚਰ ਦੇਖਾਂਗੇ ਅਸੀਂ। ਇਹਨਾਂ ਸਟੋਰੀ ਵਧੀਆ ਹੈ ਕਹਿੰਦੇ। ਹਿਸਟੋਰੀਕਲ ਕਿਰਦਾਰ ਬੱਬੂਮਾਨ, ਉਹ ਮਿਊਜ਼ਿਕ ਗ੍ਰਾਫਿਕ ਜਾਂ ਸਿਨੇਮੈਟਿਕ ਤੌਰ ਤੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ? ਬਹੁਤ ਜ਼ਿਆਦਾ ਵਧੀਆ ਜੀ, ਦੇਖਣ ਜਾਵਾਂਗੇ ਅਸੀਂ, ਬਹੁਤ ਜ਼ਿਆਦਾ ਵਧੀਆ ਸੀ। ਅਤੇ ਜਿੰਨਾ ਕਰ ਵੀ ਹੁਣ ਤੱਕ ਦੇਖਿਆ ਆਪਾਂ ਬੱਬੂਮਾਨ ਜੀ ਨੂੰ, ਹੈ ਨਾ, ਤਾਂ ਉਹਦੇ ਰਿਗਾਰਡਿੰਗ ਅੱਜ ਤੋਂ ਪਹਿਲਾਂ ਵੀ ਬਹੁਤ ਵਧੀਆ ਵਧੀਆ ਫਿਲਮਾਂ ਆਉਂਦੀਆਂ ਰਹੀਆਂ, ਅਤੇ ਉਹਨਾਂ ਦੀਆਂ ਜੋ ਵੀ ਨੈਕਸਟ ਮੂਵੀ ਆ ਰਹੀ ਆ, ਉਹਨਾਂ ਦਾ ਜੋ ਵੀ ਨਵਾਂ ਪ੍ਰੋਜੈਕਟ ਹੈਗਾ ਆ, ਅਤੇ ਉਹ ਵੀ ਜ਼ਰੂਰ ਦੇਖਾਂਗੇ। ਅਤੇ ਹੋਪ ਕਰਦੇ ਹਾਂ ਕਿ ਤੁਹਾਨੂੰ ਸਭਨਾਂ ਨੂੰ ਵੀ ਇਹ ਜਿਹੜਾ ਵੀ ਪ੍ਰੋਜੈਕਟ ਉਹਨਾਂ ਦਾ ਨਵਾਂ ਬਣ ਰਿਹਾ ਆ ਜਾਂ ਬਣ ਚੁੱਕਿਆ, ਤਾਂ ਉਹ ਤੁਹਾਨੂੰ ਵੀ ਬਹੁਤ ਬੈਟਰ ਲੱਗੇਗਾ। ਹਾਂਜੀ ਸਰ, ਮਤਲਬ ਮੈਂ ਵੇਖਿਆ ਸੀ ਤਾਂ ਕਾਫੀ ਬੜੀ ਮਤਲਬ ਵਧੀਆ ਸੀਗਾ, ਅਤੇ ਅਗਰ ਸੌਂਗ ਦੀ ਗੱਲ ਕਰੀ ਜਾਵੇ ਤਾਂ ਮੈਂ ਉਹ ਵੀ ਦੇਖਿਆ ਸੀਗਾ, ਅਤੇ ਮਤਲਬ ਕਾਫੀ ਇਹਨਾਂ ਦੀ ਇੱਕ ਫਰੈਂਡ ਮਤਲਬ ਦੋਨੋਂ ਫਰੈਂਡਸ ਹੁੰਦੇ ਹੈਗੇ ਉਹਦੇ ਰਿਲੇਟਡ ਹੀ ਸੀ ਜ਼ਿਆਦਾਤਰ ਮੂਵੀ, ਠੀਕ ਹੈ। ਉਹਦੇ ਉੱਪਰ ਅੰਗ ਦੋ ਫਰੈਂਡ ਉਹਨਾਂ ਦੇ ਕੋਈ ਇਸ਼ੂ ਹੋ ਜਾਂਦਾ ਮਤਲਬ ਦੁਸ਼ਮਣੀ ਪੈ ਜਾਂਦੀ ਹੈਗੀ, ਬਟ ਉਹਨਾਂ ਨੂੰ ਵੀ ਕਿੱਦਾਂ ਕਲੀਅਰ ਕੀਤਾ ਹੈਗਾ, ਅਤੇ ਐਂਡ ਦੇ ਵਿੱਚ ਉਹ ਫਰੈਂਡ ਵੀ ਬਣ ਜਾਂਦੇ ਹੈਗੇ। ਤਾਂ ਨੋਰਮਲੀ ਮੈਨੂੰ ਜਿੱਥੋਂ ਤੱਕ ਲੱਗਿਆ ਕਿ ਸਾਰੀ ਮੂਵੀ ਸੀਗੀ ਇੱਕ ਰੀਅਲ ਦੋਸਤ ਦੇ ਉੱਪਰ ਹੀ ਮੇ ਬੀ ਆਧਾਰਿਤ ਸੀਗੀ, ਤਾਂ ਬਾਕੀ ਮੂਵੀ ਦੇਖਾਂਗੇ ਤਾਂ ਟ੍ਰੇਲਰ ਤੋਂ ਮੈਨੂੰ ਇੰਨਾ ਹੀ ਪਤਾ ਲੱਗਿਆ ਸੀਗਾ। ਤਾਂ ਜੀ ਦੇ ਮਤਲਬ ਆਪਾਂ ਸ਼ੁਰੂ ਤੋਂ ਹੀ ਫੈਨ ਆ ਉਹਨਾਂ ਦੇ, ਹਾਂਜੀ ਉਸਤਾਦ ਮੰਨਦੇ ਆ ਉਹਨਾਂ ਨੂੰ ਬਹੁਤ ਟਾਈਮ ਤੋਂ ਉਹਨਾਂ ਦੀ, ਪਹਿਲਾਂ ਮੋਸਟਲੀ ਸਾਰੀਆਂ ਮੂਵੀ ਦੇਖਦੇ ਆ, ਉਹਨਾਂ ਨੂੰ ਘੋੜੀ ਦੇ ਸਵਾਰ ਦੇਖ ਕੇ ਬਹੁਤ ਖੁਸ਼ੀ ਹੋਈ ਹੈ, ਅਤੇ ਮੂਵੀ ਦੇਖਣ ਵੀ ਜ਼ਰੂਰ ਆਵਾਂਗੇ, ਬਹੁਤ ਐਕਸਾਈਟਮੈਂਟ ਆ ਉਹਨਾਂ ਦੀ ਮੂਵੀ ਦੀ, ਜਲਦੀ ਤੋਂ ਜਲਦੀ ਰਿਲੀਜ਼ ਹੋਵੇ। ਹਿਸਟੋਰੀਕਲ ਕਿਰਦਾਰ ਆ, ਸੋ ਇਹ ਕਿਰਦਾਰ ਅਸੀਂ ਸਕੂਲਾਂ ਅਸੀਂ ਬਚਪਨ 'ਚ ਛੋਟੇ ਸੁਣਦੇ ਹੁੰਦੇ ਸੀ, ਸੋ ਉਹਨਾਂ ਦੇ ਫਿਲਮ ਬਣਨ ਜਾ ਰਹੀ ਔਰ ਬੱਬੂਮਾਨ ਕਰ ਰਹੇ ਨੇ। ਹਾਂ ਇਹ ਬਹੁਤ ਵਧੀਆ ਫਿਲਮ ਹੈ, ਜ਼ਰੂਰ ਦੇਖਣ ਆਏ ਸਾਰੇ, ਅਸੀਂ ਵੀ ਜ਼ਰੂਰ ਆਵਾਂਗੇ। ਹਾਂਜੀ ਹਾਂਜੀ ਜ਼ਰੂਰ ਜਾਵਾਂਗੇ। ਐਕਸਾਈਟਮੈਂਟ ਆਈ, ਪਹਿਲੀ ਵਾਰ ਕੋਈ ਡਿਫਰੈਂਟ ਟੌਪਿਕ ਆਇਆ, ਇਹਦੇ ਵਾਰ ਸੁਣਿਆ ਬਹੁਤ ਸੀ ਸੁੱਚੇ ਸੂਰਮੇ ਬਾਰੇ, ਪਰ ਅੱਜ ਵੇਖਿਆ, ਪਹਿਲੀ ਵਾਰ ਥੀਏਟਰ 'ਚ ਜਾ ਦੇਖਣ ਜਾਵਾਂਗੇ। ਪਹਿਲੀ ਵਾਰ ਦੇਖੀ ਨਾਲੇ ਹਿਸਟੋਰੀਕਲ ਇਹ ਜੀ ਤਾਂ ਪਹਿਲਾਂ ਕਰਦੇ ਨਹੀਂ ਸੀ ਪੰਜਾਬੀ ਵਾਲੇ, ਪਹਿਲੀ ਵਾਰੀ ਇਹ ਜੀ ਮੂਵੀ ਆ ਰਹੀ ਹੈ ਤਾਂ ਵਧੀਆ ਐਕਸਾਈਟਮੈਂਟ ਹੈਗੀ ਥੋੜ੍ਹੀ। ਜਿਵੇਂ ਕਿ ਇੱਕ ਕੁੜੀ ਨੇ ਕਿਹਾ ਉਸਤਾਦ ਬੱਬੂਮਾਨ, ਓਬਵੀਅਸ ਆ ਬੱਬੂਮਾਨ ਦੇ ਨਾਮ ਦੇ ਅੱਗੇ ਟੈਗ ਲੱਗਦਾ ਉਸਤਾਦ, ਲੋਕ ਉਹਨਾਂ ਨੂੰ ਆਪਣਾ ਉਸਤਾਦ ਮੰਨਦੇ ਨੇ। ਜਦ ਉਹਨਾਂ ਦੇ ਉਸਤਾਦ ਦੀ ਫਿਲਮ ਆਏਗੀ 20 ਸਤੰਬਰ ਨੂੰ ਸੁੱਚਾ ਸੂਰਮਾ ਤੇ ਸਿਨੇਮਾ ਘਰਾਂ ਦੇ ਵਿੱਚ, ਲੋਕ ਤਾਂ ਆਉਣਗੇ ਹੀ। ਟ੍ਰੇਲਰ ਰਿਲੀਜ਼ ਹੋ ਗਿਆ, ਦਰਸ਼ਕਾਂ ਨੇ ਖਾਸ ਕਰ ਟ੍ਰੇਲਰ ਦੇ ਐਸਪੈਕਟ ਨੂੰ, ਹਿਸਟੋਰੀਕਲ ਮੂਵਮੈਂਟ ਨੂੰ, ਕਿਸ ਤਰੀਕੇ ਦੇ ਨਾਲ ਬੱਬੂਮਾਨ ਦਾ ਗੈਟਅਪ ਹੈ ਸੁੱਚਾ ਸੂਰਮਾ ਦੇ ਗੈਟਅਪ ਦੇ ਵਿੱਚੋਂ ਕਿਵੇਂ ਨਜ਼ਰ ਆ ਰਹੇ ਨੇ, ਘੋੜੇ ਤੇ ਸਵਾਰ ਹੋ ਕੇ ਕਿਵੇਂ ਨਜ਼ਰ ਆ ਰਹੇ ਨੇ, ਲੋਕ ਇਸ ਦੇਖਣ ਲਈ ਔਰ ਸੁੱਚਾ ਸੂਰਮਾ ਦੇ ਰੋਬ ਦੇ ਵਿੱਚ ਬੱਬੂਮਾਨ ਨੂੰ ਦੇਖਣ ਲਈ ਕਾਫੀ ਜ਼ਿਆਦਾ ਐਕਸਾਈਟਿਡ ਨੇ। ਔਰ ਕਹਾਣੀ ਵੀ ਲੋਕਾਂ ਨੂੰ ਵਧੀਆ ਲੱਗ ਰਹੀ ਹੈ, ਔਰ ਸਿਨੇਮੈਟੋਗ੍ਰਾਫੀ, ਮਿਊਜ਼ਿਕ ਸਭ ਕੁਝ ਵਧੀਆ ਲੱਗ ਰਿਹਾ। ਬਾਕੀ 20 ਸਤੰਬਰ ਨੂੰ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਏਗੀ ਫਿਲਮ ਸੁੱਚਾ ਸੂਰਮਾ। ਦੇਖਦੇ ਹਾਂ ਕਿ ਫਿਲਮ ਲੋਕਾਂ ਨੂੰ ਕਿੰਨੀ ਪਸੰਦ ਆਉਂਦੀ ਹੈ। ਤੇ ਪੰਜਾਬੀ ਸਿਨੇਮਾ ਦੀਆਂ ਹੋਰ ਤਾਜ਼ਾ ਅਪਡੇਟਸ ਦੇ ਲਈ ਜੁੜੇ ਰਹੋ ਸਾਡੀ ਵੈਬਸਾਈਟ www.punjabimania.com, ਨਾਲੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਹਿੱਟ ਕਰੋ ਸਬਸਕ੍ਰਾਈਬ ਬਟਨ। ਰੱਬ ਰਾਖਾ।